ਐਸਸੀ ਸਮਾਜ ਨਾਲ ਹੋ ਰਹੇ ਧੱਕੇ ਬਾਰੇ ਅਸੀਂ ਅੱਜ ਜਿਹੜਾ ਉਹ ਸੰਘਰਸ਼ ਕਰ ਰਹੇ ਹਾਂ। ਨਿਜ਼ਮ ਨੇ ਉਹਨਾਂ ਦੁਆਰਾ ਰਚੇ ਗਏ ਸੰਵਿਧਾਨ ਦੇ ਕਾਨੂੰਨਾਂ ਦੀ ਉਲੰਘਣਾ ਕਰਕੇ ਸਾਡੇ ਵਰਗ ਨਾਲ ਧੱਕਾ ਕਰ ਰਹੇ ਨੇ। ਤਰੱਕੀਆਂ ਨੇ ਉਸ ਨਿਆਰਤਾ ਸੂਚੀ ਸੋਧ ਕੇ ਨਾ ਕੀਤੀਆਂ ਗਈਆਂ, ਵਿਦਿਆਰਥੀਆਂ ਦੇ ਜਿਹੜਾ ਵਜ਼ੀਫੇ ਦੀ ਪ੍ਰਕਿਰਿਆ ਸੌਖੀ ਨਾ ਕੀਤੀ ਗਈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਆ ਜਿਹੜਾ ਅਸੀਂ ਆਪਣੇ ਐਸਸੀ ਸਮਾਜ ਦੇ ਅਨੁਸੂਚਿਤ ਜਾਤੀ ਸਮਾਜ ਦੇ ਜਿਹੜਾ ਵਿਹੜਿਆਂ ਦੇ ਵਿੱਚ ਲਿਜਾਵਾਂਗੇ। जिथे आए दिन पंजाब के मुलाजमान वालों पंजाब सरकार के खिलाफ धरना प्रदर्शन किए जा रहे हैं, उत्थे ही बीते दिन संगरूर विखे भी SCBC अध्यापक यूनियन पंजाब वालों पंजाब सरकार के राखवाकरण विरोधी वितकरे के खिलाफ DC दफ्तर अगे रोस प्रदर्शन किया गया। ये नाल इस प्रदर्शन के दौरान इन्होंने मुलाजमान वालों डिप्टी कमिश्नर राही मानयोग मुख्यमंत्री को एक मंग पत्र भी भेजा गया। उत्थे ही इस मौके पर इन्हों मुलाजमान का की कहना है, देखो साड़ी इस वीडियो दे विच। सर मैं कृष्ण सिंह दुग्गा, सूबा कार्यकारी प्रधान SCBC टीचर यूनियन पंजाब। अज का जो सा रोस प्रदर्शन है वह विशेष तौर पर लैक्चरर काडर तो प्रिंसीपल काडर दी कीतियां जा रहियां तरक्कियां के संबंध में आ, क्योंकि बड़े लंबे समय तो असी सिक्ख्या विभाग के ध्यान में लिया रहे हैं। ईवन के सिक्ख्या मंत्री साहब के ध्यान भी लिया कि जिहड़ा सिक्ख्या विभाग के सुनियरता सूचिया ने वह कैचअप फार्मूले के नाल गलत ढंग बना के SC वर्ग के मुलाजमान तरक्कियां तो वांझे किया गया। इस संबंध के असी नैशनल SC ST कमिश्न को भी शिकायत की हुई है और नैशनल कमिश्न ने भी ये सिक्ख्या अधिकारियों को हदायत की है कि जिन्नी देर तक तुम ये सुनियरता सूचियां नहीं सोधते उन्नी देर तक लैक्चरर तो प्रिंसीपल तो प्रिंसीपल तो DO जां डायरैक्टर लगाउण दी जिहड़ी है तरक्की वह ना की जाए। पर सिक्ख्या विभाग इन्ना अड़ियल वतीरा अपनाई बैठा कि 9 तरीक नूं लैक्चरर तो प्रिंसीपल दीआं तरक्कियां करन जा रहे हैं, जिहदा जिहड़ा कि साडे SC वर्ग के लैक्चरर साहिबान नाल मुलाजमान नाल बहुत वड्डा धक्का है। इहदे नाल ही विद्यार्थियों के वजीफे के संबंध में असीं बार बार लिखती तौर पर दिता कि बच्चों को जो वजीफा अपलाई करने की प्रक्रिया सरल किया जाए, सौखा बनाया जाए। एक निगुणा वजीफा देने दे बच्चों को खज्जल खुआर होना पैंदा 4-4, 5-5 दिन के लिए। जे बच्चों को 2000 रुपया वजीफा मिलना है तो 2500 रुपया उन्हों का उत्ते खर्च हो जाता है। इस गल वल भी सरकार वालों कोई ध्यान नहीं दिता गया। ये नाल ही 2364 की भर्ती जिहड़ी कि इस सरकार के बनन तो पहलां दे साथी धरनिया बैठे से जिन्होंने साडे मानयोग मुख्यमंत्री साहब ने ਇਹ ਕਹਿ ਕੇ ਟੈਂਕੀ ਤੋਂ ਉਤਾਰਿਆ ਸੀ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਟੈਂਕੀ ਤੇ ਨਹੀਂ ਚੜਨਾ ਪਏਗਾ, ਪਰ ਉਹ ਅੱਜ ਮੁੜ ਕੇ ਫਿਰ ਉੱਥੇ ਚੜੇ ਬੈਠੇ ਨੇ। ਅਸੀਂ ਉਹਨਾਂ ਦੇ ਸੰਘਰਸ਼ ਦੀ ਵੀ ਹਮਾਇਤ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਦਾ ਮਸਲਾ ਤੁਰੰਤ ਹੱਲ ਕੀਤਾ ਜਾਵੇ। ਇਹਦੇ ਨਾਲ ਹੀ ਸਰਕਾਰ ਨੇ 2364 ਭਰਤੀ ਜਿਹੜੀ ਰੋਲੀ ਹੈ ਉਹਦੇ ਵਿੱਚ ਬੈਕਲੌਗ ਆ 664 ਦਾ, ਜਿਹਨੂੰ ਕਿ ਪਹਿਲੇ ਆਧਾਰ ਤੇ ਭਰਨਾ ਬਣਦਾ ਹੈ, ਪਰੰਤੂ ਉਹਨੂੰ ਵੀ ਵਿੱਚੀ ਰੋਲ ਨਾਲ ਇਕੱਠੇ ਕਰਕੇ ਰਲ ਗਿੰਡ ਕੀਤਾ ਹੋਇਆ। ਨਾਲ ਦੀ ਨਾਲ ਜਿਹੜਾ ਵੱਖ ਵੱਖ ਵਿਭਾਗਾਂ ਦੇ ਵਿੱਚ ਤੇ ਹੁਣੇ ਜਿਹੜੀ ਮਾਸਟਰ ਕੇਡਰ ਤੇ ETT ਦੀ ਭਰਤੀ ਹੋਈ ਆ ਉਹਦੇ ਵਿੱਚ ਜਲ ਹੀ ਸਰਟੀਫਿਕੇਟ ਬਣਵਾ ਕੇ SC ਦਾ ਸਰਟੀਫਿਕੇਟ, ਅੰਗਹੀਣ ਦਾ ਸਰਟੀਫਿਕੇਟ ਤੇ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਬਹੁਤ ਵੱਡੀ ਪੱਧਰ ਦੇ ਉੱਤੇ ਜਲ ਹੀ ਸਰਟੀਫਿਕੇਟ ਬਣਾ ਕੇ ਲੋਕਾਂ ਨੇ ਨੌਕਰੀ ਲੈਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਇਹਨਾਂ ਜਲ ਹੀ ਸਰਟੀਫਿਕੇਟਾਂ ਦੀ ਜਾਂਚ ਕਰਵਾ ਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦੇਵੇ ਤੇ ਜਿਨ੍ਹਾਂ ਦਾ ਹੱਕ ਬਣਦਾ ਉਹਨਾਂ ਨੂੰ ਬਣਦਾ ਹੱਕ ਦਿੱਤਾ ਜਾਵੇ। ਤੇ ਨਾਲ ਦੀ ਨਾਲ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਦਿਹਾੜੀਦਾਰ ਕਾਮੇ ਨੇ ਉਹਨਾਂ ਦੇ ਜਿਹੜੇ ਉਜਰਤਾਂ ਨੇ ਉਹਨਾਂ ਨੂੰ ਪ੍ਰਚੂਨ ਮਹਿੰਗਾਈ ਸੂਚਕ ਅੰਕ ਦੇ ਨਾਲ ਜੋੜ ਕੇ ਨਿਰਧਾਰਿਤ ਕੀਤਾ ਜਾਵੇ, ਕਿਉਂਕਿ ਜਦੋਂ ਜਿਹੜੀ ਉਹਦੇ ਮਜ਼ਦੂਰੀ ਦੀ ਦਰ ਨਿਰਧਾਰਿਤ ਕੀਤੀ ਜਾਂਦੀ ਹੈ ਤਾਂ ਥੋਕ ਕੀਮਤ ਸੂਚਕ ਅੰਕ ਨੂੰ ਚੱਕ ਲਿਆ ਜਾਂਦਾ ਹੈ ਜਿਹਦੇ ਨਾਲ ਕਿ ਸਾਡੇ ਮਜ਼ਦੂਰ ਵਰਗ ਦੀ ਦਿਹਾੜੀ ਘੱਟ ਨਿਸ਼ਚਿਤ ਹੁੰਦੀ ਹੈ। ਸੋ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਦਿਹਾੜੀ ਹੈ ਉਹ ਪ੍ਰਚੂਨ ਕੀਮਤ ਸੂਚਕ ਅੰਕ ਦੇ ਅਨੁਸਾਰ ਨਿਰਧਾਰਿਤ ਕੀਤੀ ਜਾਵੇ ਤਾਂ ਕਿ ਉਹਨਾਂ ਨੂੰ ਲੋੜ ਅਨੁਸਾਰ ਬਣਦੀ ਜਿਹੜੀ ਜੀਵਤਾ ਹੈ ਉਹ ਮਿਲ ਸਕੇ। ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਜੇਕਰ ਸਰਕਾਰ ਨੇ ਸਾਡੀਆਂ ਇਹਨਾਂ ਮੰਗਾਂ ਵੱਲ तुरंत ध्यान ना दिता तो आने वाले समय के इस संघर्ष को होर तिखा करके सरकार के नक् में दम किया जाऊगा और अपने हक संविधानक हक बचाने के लिए असी हर संभव कोशिश करांगे। धन्यवाद। मैं गुरसेवक सिंह कलेर, जिला प्रधान SCBC टीचर यूनियन पंजाब जिला संगरूर। अज का जिहड़ा यह असी रोस प्रदर्शन किया, पिछले दिनों भी असी रोस प्रदर्शन किया, अज भी असी जिहड़ा रोस प्रदर्शन कर रहे हैं वो SC समाज नाल हो रहे, इस सरकार वालों SC समाज नाल हो रहे धक्के बारे असी अज जिहड़ा वो संघर्ष कर रहे हैं। साडे सिक्ख्या विभाग के सिक्ख्या मंत्री साहब वालों ते सिक्ख्या अधिकारियों वालों साडे वर्ग के जिहड़े लैक्चरर ने, साडे वर्ग के जिहड़े प्रिंसीपल्स ने,
साडे वर्ग के जिहड़े एच टी ने सी एच टी ने उन्हां नाल धक्का किया जा रहा है। उन्हां दीआं प्रमोशनां दे विच उन्हां नूं बनदा जिहड़ा हक आ उह नहीं दित्ता जा रहा। एससी विद्यार्थियों की जिहड़ी वजीफे वाली प्रक्रिया है वह बहुत औखी कीती होई है, उन्ना उस ते खर्चा आ जांदा जिन्ना वजीफा जिहड़ा उन्ना विद्यार्थियों नूं नहीं मिलदा। यह सारिया गल्लां जिहड़ियां ने गीआं असीं लिखती रूप दे विच सिक्ख्या मंत्री साहब नूं मुख्यमंत्री साहब नूं ते साडे जिहड़े सिक्ख्या विभाग दे अधिकारियों नूं दे चुके हैं, पर किसी भी जिहड़ा सिक्ख्या मंत्री जां किसी भी होर अधिकारी दे हले तक यह गल मतलब ध्यान च नहीं आई, जां हले तक उन्होंने इस गल नूं अणगौलिया कीता कि इस वर्ग के जिहड़े हक ने वह इन्हां नूं दबाए जाण। एक पासे तां मुख्यमंत्री साहब जिहड़े ने ਉਹ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਫੋਟੋ ਦਫ਼ਤਰਾਂ ਦੇ ਵਿੱਚ ਲਾਉਣ ਲਈ ਅਧਿਕਾਰੀਆਂ ਨੂੰ ਤਾੜਨਾ ਕਰਦੇ ਨੇ, ਪਰ ਦੂਸਰੇ ਪਾਸੇ ਉਹਨਾਂ ਦੁਆਰਾ ਰਚੇ ਗਏ ਸੰਵਿਧਾਨ ਦੇ ਵਿੱਚ ਜਿਹੜੇ ਨਿਯਮ ਨੇ ਉਹਨਾਂ ਦੁਆਰਾ ਰਚੇ ਗਏ ਸੰਵਿਧਾਨ ਦੇ ਕਾਨੂੰਨਾਂ ਦੀ ਉਲੰਘਣਾ ਕਰਕੇ ਸਾਡੇ ਵਰਗ ਨਾਲ ਧੱਕਾ ਕਰ ਰਹੇ ਨੇ। ਸੋ ਇਸ ਅੱਜ ਦੇ ਸੰਕੇਤਕ ਰੋਸ ਮਜਾਰੇ ਤੋਂ ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਸਾਡੇ ਹੱਕਾਂ ਨੂੰ ਇਸੇ ਤਰ੍ਹਾਂ ਹੀ ਕੁਚਲਿਆ ਜਾਂਦਾ ਰਿਹਾ, ਜੇਕਰ ਲੈਕਚਰਾਰ ਦੀਆਂ ਜਿਹੜੀਆਂ ਤਰੱਕੀਆਂ ਨੇ ਉਹ ਸਨਿਆਰਤਾ ਸੂਚੀ ਸੋਧ ਕੇ ਨਾ ਕੀਤੀਆਂ ਗਈਆਂ, ਪ੍ਰਿੰਸੀਪਲ ਦੀਆਂ ਜਿਹੜੀਆਂ ਤਰੱਕੀਆਂ ਨੇ ਉਹ ਸਨਿਆਰਤਾ ਸੂਚੀ ਸੋਧ ਕੇ ਨਾ ਕੀਤੀਆਂ ਗਈਆਂ, ਵਿਦਿਆਰਥੀਆਂ ਦੇ ਜਿਹੜਾ ਵਜ਼ੀਫੇ ਦੀ ਪ੍ਰਕਿਰਿਆ ਸੌਖੀ ਨਾ ਕੀਤੀ ਗਈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਆ ਜਿਹੜਾ ਅਸੀਂ ਆਪਣੇ ਐਸਸੀ ਸਮਾਜ ਦੇ ਅਨੁਸੂਚਿਤ ਜਾਤੀ ਸਮਾਜ ਦੇ ਜਿਹੜਾ ਵਿਹੜਿਆਂ ਦੇ ਵਿੱਚ ਲਿਜਾਵਾਂਗੇ, ਆਮ ਵਰਗ ਹੈ ਜਿਹੜਾ ਮਜ਼ਦੂਰ ਭਰਾ ਨੇ ਸਾਡੇ ਵਿਦਿਆਰਥੀ ਨੇ ਉਹਨਾਂ ਦੇ ਵਿੱਚ ਲਿਜਾਵਾਂਗੇ, ਉਹਨਾਂ ਨੂੰ ਲਿਜਾ ਕੇ ਇਸ ਸਰਕਾਰ ਦੀਆਂ ਜਿਹੜੀਆਂ ਪਰਤਾਂ ਖੋਲਾਂਗੇ ਕਿ ਕਿਸ ਤਰ੍ਹਾਂ ਇਹ ਸਰਕਾਰ ਹੈ ਜਿਹੜੀ ਐਸਸੀ ਵਰਗ ਨਾਲ ਧੱਕਾ ਕਰਦੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਜਿਹੜਾ ਸੰਘਰਸ਼ ਆ ਉਹ ਵਿੱਢਿਆ ਜਾਏਗਾ। ਸੋ ਅੱਜ ਅਸੀਂ ਬੇਨਤੀ ਚੇਤਾਵਨੀ ਦੇ ਨਾਲ ਨਾਲ ਬੇਨਤੀ ਵੀ ਕਰਦੇ ਹਾਂ ਕਿ ਸਰਕਾਰ ਐਸਸੀ ਵਰਗ ਦੇ ਜਿਹੜੇ ਨੇ ਮੁਲਾਜ਼ਮਾਂ ਨੂੰ ਬਣਦੇ ਹੱਕ, ਵਿਦਿਆਰਥੀਆਂ ਨੂੰ ਬਣਦੇ ਹੱਕ, ਮਜ਼ਦੂਰਾਂ ਨੂੰ ਬਣਦੇ ਹੱਕ ਨੇ ਜਿਹੜੇ ਉਹ ਬਹਾਲ ਕਰੇ। ਧੰਨਵਾਦ। 9 ਤਰੀਕ ਦਾ ਪ੍ਰੋਗਰਾਮ ਇਹ ਹੈ ਕਿ 9 ਤਰੀਕ ਨੂੰ ਜਿਹੜਾ ਸਾਡਾ ਵਿਭਾਗ ਹੈ ਸਿੱਖਿਆ ਵਿਭਾਗ ਹੈ ਉਹ ਲੈਕਚਰਾਰ ਗਲਤ ਸਨਿਆਰਤਾ ਸੂਚੀ ਦੇ ਆਧਾਰ ਤੇ ਲੈਕਚਰਾਰ ਦੀ ਡੀਪੀਸੀ ਕਰਨ ਜਾ ਰਿਹਾ ਹੈ, ਗਲਤ ਸਨਿਆਰਤਾ ਸੂਚੀ ਦੇ ਆਧਾਰ ਤੇ ਪ੍ਰਿੰਸੀਪਲ ਦੀ ਜਿਹੜੀ ਹੈਗੀ ਆ ਉਹ ਡੀਪੀਸੀ ਕਰਨ ਜਾ ਰਿਹਾ। ਜੇਕਰ ਸਰਕਾਰ ਹਲੇ ਵੀ ਇਸ ਗੱਲ ਤੋਂ ਗਲਤ ਸਨਿਆਰਤਾ ਸੂਚੀਆਂ ਦੇ ਆਧਾਰ ਤੇ ਪ੍ਰਮੋਸ਼ਨਾਂ ਕਰਨ ਤੋਂ ਨਾ ਰੁਕੀ ਤਾਂ 9 ਤਰੀਕ ਨੂੰ ਅਸੀਂ ਚੰਡੀਗੜ੍ਹ ਵਿਖੇ ਵੱਡਾ ਇਕੱਠ ਕਰਕੇ ਇਸ ਸਰਕਾਰ ਦੇ ਅਧਿਕਾਰੀਆਂ ਦੇ ਗਲਤ ਝੂਠਾ ਦੇ ਕੇ ਇਹਨੂੰ ਜਿਹੜੀਆਂ ਗਲਤ ਤਰੱਕੀਆਂ ਕੀਤੀਆਂ ਜਾ ਰਹੀਆਂ ਰੱਦ ਕਰਵਾਵਾਂਗੇ।